रेखा गढ़ी दे विच डालिया, दूजा सुरमा अखां दे विच पालिया। हो इक चरखा गली दे विच डालिया, दूजा सुरमा अखां दे विच पालिया। नीक तेरी अख काशनी सोनी है, नीक तेरी अख काशनी सोनी है, नीक तेरी लाल कगरी सोनी है। हो इक चरखा गली दे विच डालिया, दूजा सुरमा अखां दे विच पालिया। हो दूजा सुरमा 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 अखां दे विच पालिया। नीक तेरी अख काशनी सोनी है, नीक तेरी अख काशनी सोनी है, नीक तेरी लाल खगरी सोनी है। कांची टीवी नाल जुड़ बैठे साडे दर्शक जिथे जिथे भी अज यूके या यूरोप या दुनिया के किसी भी कोने दे विच बैठ के साढ़े अपने विचार प्रोग्राम देख रहे हैं कांशी टीवी जरिए। उन्होंने सारे ही साढ़े दर्शकों जय गुरुदेव, धन गुरुदेव, जय भीम, जय बाल्मीक, सलाम, नमस्ते, अदाब और सत श्री अकाल जी। जिस तरह तुम जानते हो कि हर हफ्ते असी लैके आई दा प्रोग्राम कांशी टीवी के वेड़े अपने विचार और अपने विचारों के बीच साढ़ा जो विषय होंगे वह हमेशा ही हर हफ्ते कोई ना कोई वक्रा ही विशा हुंदा है। जिस तरह तुसी जानते हो तो अज एक बारी फिर लैके आए हाँ तुहाडे सामने साडा प्रोग्राम अपने विचार और जो साडा अज दा विशा है हमेशा ही तरह एक वक्रा। तो अज गल करन जा रहे आपां सुरमे दी, ते जिसनूं आपां कजला भी कह दीदा है। तो गल चलती है सुरमे की, देखो जो कि लेडीज खास करके उन्होंने शिंगार का एक यह सुरमा भी हिस्सा है। तो खास करके जदों कदे अपने घर के ब्याह शादी होंदी है, तो खास करके कह सब जी जब कदे दौर का विआह होंदा ते कहिंदे होंदे वी भरजाई होनी चाहीदी है, बड़ा चाह होंदा है भई भरजाई सुरमा पाएगी। वो कहिंदे कि पहली सिलाई द्योरा रस भरी, पहली सिलाई द्योरा रस भरी, कोई दूजी गुल अनार, तीजी सिलाई तां पावां जे मोहरां देवे चार, तीजी सिलाई तां पावां जे मोहरां देवे चार। तो ये है अज दा अपना जो प्रोग्राम दा विशा। तो लो साढ़े कोलर मेरा ख्याल के काफ़ी इंतज़ार कर रहे ने, बड़े हफ्ता एक जाने के बड़ा मुश्किल साढ़े कोलर वास्ते भी हो जाता, साढ़े वास्ते भी बड़ा मुश्किल हो जाता है। तो आज जिसका हमें था इंतज़ार, जिसका आपको था इंतज़ार, वो घड़ी आ गई, वो घड़ी आ गई। तो गल करते हैं सुरमे की। सो ये ना साढ़े कोलर आए ने, पहली कोल आई है, कोलो वीर जी। जय गुरुदेव जी, कौन सा कितने बोल रहे जी? जय गुरुदेव भाजी, मैं जगीर कौर बोल रही हूं जी। हां आओ जी, बीबी जी वेलकम जी। हां जी, ਹੋਰ ਤੁਸੀਂ ਠੀਕ ਹੋ? ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਕਿਵੇਂ ਹੋ? ਬਸ ਠੀਕ ਹੈ, ਹੁਣ ਥੋੜਾ ਜਿਹਾ ਖੰਘ ਤੋਂ ਆਰਾਮ ਆਇਆ। ਚਲੋ ਸ਼ੁਕਰ ਹੈ ਜੀ, ਸ਼ੁਕਰ ਹੈ, ਸ਼ੁਕਰ ਹੈ ਮਾਲਕ ਦਾ। ਠੀਕ ਹੈ, ਹਾਂਜੀ। ਆ ਸੁਰਮਾ ਤਾਂ ਬਸ ਚੰਗਾ ਟੌਪਿਕ ਤੁਸੀਂ ਲੈ ਕੇ ਆਂਦਾ ਜੀ ਜੀ। ਇੰਡੀਆ ਵਿੱਚ ਸਾਡੀ ਬੀਬੀ ਹੁਣੀ ਘਰੇ ਕੁੱਟਦੇ ਹੁੰਦੇ ਸੀਗੇ ਜੀ। ਹਾਂਜੀ ਹਾਂਜੀ, ਦੇ ਵਿੱਚ ਕੁੱਟਣਾ ਪਤਾ ਨਹੀਂ ਕੀ ਚੀਜ਼ਾਂ ਪਾਉਂਦੇ ਸੀ ਵਿੱਚ, ਉਹ ਤਾਂ ਸਾਨੂੰ ਕੁਛ ਨਹੀਂ ਪਤਾ ਹੈਗਾ। ਬੱਚਿਆਂ ਦੇ ਵੀ ਪਾ ਦਿੰਦੇ ਸੀ ਸੁਰਮਾ, ਸਾਨੂੰ ਵੀ ਛੋਟੇ ਹੁੰਦੇ ਨੂੰ ਇੰਨਾ ਹੀ ਪਤਾ ਵੀ ਜਾਣ ਕੇ ਉਹ ਕੁੰਡੇ ਵਿੱਚ ਜਾਣ ਕੇ ਪੀਂਦੇ ਹੁੰਦੇ ਸੀਗੇ, ਬਾ ਕਈ ਕਈ ਦਿਨ ਉਹਨੂੰ ਪੀਂਦੇ ਹੀ ਰਹਿੰਦੇ ਹੁੰਦੇ ਸੀ। ਬਹੁਤ ਡੇ ਲੱਗਦੇ, ਹਾਂਜੀ ਹਾਂਜੀ, ਆਹੋ ਬਹੁਤ ਉਹ ਬਰੀਕ ਕਰਦੇ ਸੀਗੇ ਉਹਨਾਂ ਨੂੰ। ਹਾਂਜੀ, ਲੇਡੀਜ਼ ਬਹੁਤ ਜਾਣ ਕੇ ਉਹਨੂੰ ਪੀਂਦੀਆਂ ਹੀ ਰਹਿੰਦੀਆਂ ਹੁੰਦੀਆਂ ਬੀਬੀਆਂ। ਹਾਂਜੀ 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 ਜੀ ਜੀ। ਤੇ ਬਾਕੀ ਬਾਕੀ ਆ ਜਿਹੜਾ ਤੁਸੀਂ ਦੱਸਿਆ ਵੀ ਉਹ ਜਿੱਦਾਂ ਵੀ ਹੁਣ ਭਾਬੀ ਸਗਨਾਂ ਦਾ ਜਿਸ ਵੇਲੇ ਮੁੰਡਾ ਘੋੜੀ ਚੜ੍ਹਨ ਲਈ ਤਿਆਰ ਹੁੰਦਾ, ਭਰਜਾਈ ਆਪਣੇ ਦੇਵਰ ਦੇ ਸੁਰਮਾ ਪਾਉਂਦੀ ਹੈ, ਉਹ ਵੀ ਬਹੁਤ ਵੱਡਾ ਦਿਨ ਹੁੰਦਾ ਭਾਜੀ ਜੀ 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 ਜੀ। ਭਰਜਾਈ ਵਾਸਤੇ ਵੀ ਤਾਂ ਦੇਵਰ ਵਾਸਤੇ ਵੀ ਸਗਨ ਦਾ ਦਿਨ ਹੁੰਦਾ, ਜਿਸ ਤਰ੍ਹਾਂ ਨਹੀਂ ਪੂਰਾ ਪਰਿਵਾਰ ਹੀ ਜਦੋਂ ਮੁੰਡਾ ਤਿਆਰੀ ਹੁੰਦਾ ਪਰਿਵਾਰ ਹੀ ਕਹਿੰਦਾ ਹੁੰਦਾ ਭਰਜਾਈ ਨੂੰ ਲੈ ਕੇ ਆਓ ਜੀ ਮੁੰਡੇ ਸੁਰਮਾ ਪਾਉਣਾ। ਹਾਂਜੀ ਹਾਂਜੀ, ਉਹ ਤੱਕ ਤੁਰਦੇ ਨਹੀਂ ਹੈਗੇ, ਪਹਿਲਾਂ ਸਾਰਾ ਮਤਲਬ ਸਲਾਮੀਆਂ ਵਗੈਰਾ ਪਈਆਂ ਹੁੰਦੀਆਂ ਸਗਨ ਦਿੱਤੇ ਹੁੰਦੇ ਆ। ਹਾਂਜੀ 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 ਹਾਂਜੀ, ਉਸ ਟਾਈਮ ਤੇ ਭਰਜਾਈ ਦੀ ਭਰਜਾਈ ਆਉਂਦੀ ਆ, ਭਰਜਾਈ ਵੀ ਫਿਰ ਚਾਹੁੰਦੀ ਆ ਵੀ ਮੈਨੂੰ ਹੁਣ ਚੰਗੇ ਤੋਹਫੇ ਮਿਲਣ, ਹਨਾ ਜੀ ਜੀ। ਉਹਨਾਂ ਦਾ ਵੀ ਹੁੰਦਾ ਟਾਈਮ, ਹਨਾ ਜਿਸ ਦਿਨ ਜੀ। ਹਾਂਜੀ ਹਾਂਜੀ, ਹੋਰ ਭਾਜੀ ਮੈਂ ਸੁਰਮੇ ਵਾਸਤੇ ਪੰਜਾਬੀ ਦਾ ਲੈ ਕੇ ਆਈ ਹਾਂ ਜੀ ਜੀ। ਹਾਂਜੀ,
सुरमा बिकना आया नी कलप सुर में दी, सुरमा बिकना आया नी कलप सुर में दी, छावा एक लप सुर में दी, होरा ने लिया पैसा तेली, होरा ने लिया पैसा तेली, सस ने टका मगाया नी एक लप सुर में दी, सुरमा बिकना आया नी एक लप सुर में दी, होरा ने पाया सुरम सलाई, होरा ने पाया सुरम सलाई, सस ने लफड़ा पाया नी एक लप सुर में दी, सुरमा बिकना आया नी एक लप सुर में दी, होरा ने पाया शीशी बोतल, होरा ने पाया शीशी बोतल, सस ने कड़ा पराया नी एक लप सुर में दी, सुरमा बिकना आया नी एक लप सुर में दी, होरा ने दिखाया सहेली साथन, होरा ने दिखाया सहेली साथन, सस ने सोरे नू दिखाया नी एक लप सुर में दी, सुरमा बिकना आया नी एक लप सुर में दी, शावा एक लप सुर में दी। थैंक यू भाजी। क्या बात है, वाह जी वाह, वाह जी वाह, बहुत बहुत धन्यवाद बीबी जी। जो बीबी जी हुणी सुना के गए ने, तो अज साडा जो विषय है वह है सुरमा, तो अज गल करते हैं सुरमे की, जिस तरह सारे बीबी जी कह के गए ने कि सुरमा बिकने आया जी एक लप सुरमे की, गीत भी बड़े ने। सो एक बार मैं तुहानू ये जरूर दस देना चाहवागा कि सानू बहुत सारे सानू पता कि कॉल करना चाहते ने, चाहते होंगे भी है, मगर वो ये समझते रहते हैं कि सानू तो गाना भी नहीं आता तो असी की सुनावे। देखो जी, साढ़े प्रोग्राम का नाँ है अपने विचार, अपने विचार के जरूरी नहीं है कि तुसी गाना ही है, जो भी साडा विषय होंदा ना तुसी उस विषय पर अपने विचार भी सानू दस सकते हो, अपने विचार साढ़े नाल सांझे कर सकते हो। सो इस करके कोई किसी नूं ना नहीं है, साढ़े प्रोग्राम दे विच हर इंसान नूं वेलकम है जी, जो भी अपने विचार लेके आउंदे ने। तो इहदे नाल कॉल लाओ जी। जगदेव जी कौन, कित्थों बोलदे जी? जगदेव जी, बलबीर जी, किदा हाल चाल है? ठीक ठाक जी, ठीक ठाक है जी। आओ जी, अज की विशा विशा रख दिता? हाँ जी विशा जी तुहाडे कलाकारां वाला रख दिता, तुहाडे वाल खास है। जरूर सर जी, जरूर जी। मैं ये नहीं कहंदा अखियां दे विच ना तू कजल पाया कर, पर कजल पाके नैना चो ना तिखे तीर चलाया कर। क्या बात है। पैरां विच झांजर पावे तू धरती दी हिक पे हिल दिए, हार शंगार लगा के ना परियां दा मान कटाया कर। जल्दी की जरूरत है, हाँ जल्दी की जरूरत है तेरी, ओदा ही अख मस्तानी, जल्दी की जरूरत है तेरी, ओदा ही अख मस्तानी, झांजर दी की जरूरत है अड्डी नल धरती हलानी, झांजर दी की जरूरत है, झांजर दी की जरूरत है अड्डी नल धरती हलानी, कजल दी की जरूरत है तेरी ओदा ही अख मस्तानी, कजल दी की जरूरत है तेरी ओदा ही अख मस्तानी, पैरां विच झांजर पाई क्यों बोला ते सुरखी लाई क्यों, पैरां विच झांजर पाई क्यों बुलां ते सुरखी लाई क्यों,
ਪੈਰਾਂ ਵਿੱਚ ਝਾਂਜੜ ਪਾਈ ਕਿਉਂ ਬੁੱਲਾਂ ਤੇ ਸੁਰਖੀ ਲਾਈ ਕਿਉਂ ਪੈਰਾਂ ਵਿੱਚ ਝਾਂਜੜ ਪਾਈ ਕਿਉਂ ਬੁੱਲਾਂ ਤੇ ਸੁਰਖੀ ਲਾਈ ਕਿਉਂ ਬੁੱਲਾਂ ਤੇ ਸੁਰਖੀ ਲਾਈ ਕਿਉਂ ਸੁਰਖੀ ਦੀ ਕੀ ਜ਼ਰੂਰਤ ਹੈ ਹਾਂ ਸੁਰਖੀ ਦੀ ਕੀ ਜ਼ਰੂਰਤ ਹੈ ਫੁੱਲਾਂ ਨੂੰ ਮਾਤ ਪਾਉਂਦੀ ਏ ਝਾਂਜਰ ਦੀ ਕੀ ਜ਼ਰੂਰਤ ਹੈ ਹਾਂ ਝਾਂਜਰ ਦੀ ਕੀ ਜ਼ਰੂਰਤ ਹੈ ਅੱਡੀ ਨਾਲ ਧਰਤੀ ਹਿਲਾਨੀ ਏ ਕੱਜਲ ਦੀ ਕੀ ਜ਼ਰੂਰਤ ਹੈ ਤੇਰੀ ਓਦਾਂ ਹੀ ਅੱਖ ਮਸਤਾਨੀ ਏ ਕੱਜਲ ਦੀ ਕੀ ਜ਼ਰੂਰਤ ਹੈ ਤੇਰੀ ਓਦਾਂ ਹੀ ਅੱਖ ਮਸਤਾਨੀ ਏ ਕੱਜਲ ਦੀ ਕੀ ਜ਼ਰੂਰਤ ਹੈ ਤੇਰੀ ਓਦਾਂ ਹੀ ਅੱਖ ਮਸਤਾਨੀ ਏ ਕਿਆ ਬਾਤ ਆ ਵਾਹ ਦੀ ਵਾਹ ਥੈਂਕ ਯੂ ਰੂਪ ਜੀ ਥੈਂਕ ਯੂ ਵੀਰ ਜੀ ਥੈਂਕ ਯੂ ਜੀ ਕਿਆ ਬਾਤ ਹੈ ਪੁਰਾਣਾ ਕੀਤਾ ਬਹੁਤ ਚਿਰ ਦਾ ਰਿਕਾਰਡ ਹੈ ਵਾਹ ਜੀ ਵਾਹ ਥੈਂਕ ਯੂ ਸਰ ਜੀ ਸਾਡੇ ਯੂਕੇ ਦੇ ਮੰਨੇ ਪ੍ਰਵੰਨੇ ਕਲਾਕਾਰ ਦ ਵਨ ਐਂਡ ਓਨਲੀ ਬਲਵੀਰ ਪਚੰਗੀ ਜੀ ਪਚੰਗੀ ਗਰੁੱਪ ਦੇ ਜੋ ਲੀਡ ਸਿੰਗਰ ਆਪਣੇ ਕਿਸੇ ਟਾਈਮ ਦੀ ਰਿਕਾਰਡ ਕਰਾਈ ਹੋਈ ਕੁਆਲੀ ਕੱਜਲ 'ਤੇ ਸੁਣਾ ਕੇ ਗਏ ਨੇ ਜੋ ਕਿ ਅੱਜ ਦਾ ਸਾਡਾ ਵਿਸ਼ਾ ਹੈ ਵਿਸ਼ੇ ਦੇ ਢੁਕਦੀ ਚੀਜ਼ ਸੁਣਾ ਕੇ ਗਏ ਨੇ ਸੋ ਬਹੁਤ ਹੀ ਧੰਨਵਾਦ ਕਰਦੇ ਹਾਂ ਸਾਡੇ ਵੀਰ ਬਲਵੀਰ ਪਚੰਗੀ ਜੀ ਜੋ ਆਪਣੇ ਵਿਚਾਰ ਦੇ ਕੇ ਗਏ ਨੇ ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਸ ਤਰ੍ਹਾਂ ਮੈਂ ਪਹਿਲੇ ਵੀ ਕਿਹਾ ਸੀ ਕਿ ਜ਼ਰੂਰੀ ਨਹੀਂ ਹੈ ਕਿ ਸਾਡੇ ਪ੍ਰੋਗਰਾਮ ਦੇ ਵਿੱਚ ਜਾਣੀ ਕਿ ਗਾਉਣਾ ਹੀ ਹੁੰਦਾ ਹੈ ਤੁਸੀਂ ਵੈਸੇ ਵੀ ਕੋਲ ਕਰ ਸਕਦੇ ਹੋ ਔਰ ਵੈਸੇ ਵੀ ਜੋ ਵਿਸ਼ਾ ਹੁੰਦਾ ਉਸ ਵਿਸ਼ੇ 'ਤੇ ਆਪਣੇ ਵਿਚਾਰ ਜ਼ਰੂਰ ਦੇ ਸਕਦੇ ਹੋ ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੋ ਗੱਲ ਕਰਦੇ ਹਾਂ ਅੱਜ ਸੁਰਮੇ ਦੀ ਪਾਗ ਕੱਜਲ ਦੀ ਤੋ ਗੱਲ ਕਰਦੇ ਆਪਾਂ ਪੁੱਛਦੇ ਹਾਂ ਸਾਡੇ ਕੈਂਤ ਵੀਰ ਜੀ ਹੁਣਾਂ ਨੂੰ ਭਈ ਤੁਹਾਡੇ ਕੀ ਵਿਚਾਰ ਨੇ ਜੀ ਸੁਰਮੇ 'ਤੇ ਮੇਰਾ ਵਿਚਾਰ ਬਹੁਤ ਹੈ ਜੀ ਆਪਣੇ ਜਿੱਦਾਂ ਪਹਿਲਾਂ ਗੱਲ ਕਰਦੇ ਸੀ ਭੈਣ ਜੀ ਨੂੰ ਦੱਸ ਕੇ ਵੀ ਜਾਣੀ ਕਿ ਮੈਂ ਵੀ ਆਪਣੀ ਮਾਤਾ ਨੂੰ ਦੇਖਿਆ ਵੀ ਕਈ ਕਈ ਦਿਨ ਜਾਣੀ ਕਿ ਰਗੜਦੇ ਰਹਿੰਦੇ ਹੁੰਦੇ ਸੀ ਹਾਂਜੀ ਤਾਂ ਫਿਰ ਆਪਣਾ ਉਹ ਆਪਣੇ ਬੱਚਿਆਂ ਦੇ ਕਈ ਮੱਥੇ ਨੂੰ ਬਹੁਤ ਲਾਉਂਦੇ ਵੀ ਨਜ਼ਰ ਕੌਂਤ ਕਿੱਥੇ ਬੋਲਦੇ ਜੀ ਹਾਂਜੀ ਰੂਪ ਜੀ ਤੁਹਾਨੂੰ ਅਤੇ ਬਲਵੀਰ ਜੀ ਨੂੰ ਅਤੇ ਮੈਂ ਮੋਮੀ ਸਾਹਿਬ ਨੂੰ ਤੁਹਾਡੇ ਸਟਾਫ ਨੂੰ ਤੁਹਾਡੇ ਸਾਰੇ ਦਰਸ਼ਕਾਂ ਨੂੰ ਗੁਰਦੇਵ ਸਿੰਘ ਭੋਗਲ ਵੱਲੋਂ ਪੀਟਰਵਰਾ ਤੋਂ ਆਦਾਬ ਨਮਸਕਾਰ ਸਤਿ ਸ਼੍ਰੀ ਅਕਾਲ ਜੈ ਗੁਰਦੇਵ ਜਾਂਬੋ ਅਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਆ ਬਾਤ ਹੈ ਸਾਡੇ ਕੀ ਹਾਲ ਚਾਲ ਨੇ ਬਹੁਤ ਹੀ ਸਤਿਕਾਰਯੋਗ ਜੀ ਬਸ ਹਾਲ ਚਾਲ ਤੁਹਾਨੂੰ ਦੱਸਿਆ ਬਈ ਅੱਗੇ ਵੀ ਅਸੀਂ ਕਹਿੰਦੇ ਹੁੰਦੇ ਹਾਂ ਵੀ ਪਹਿਲੇ ਤਾਂ ਬੇਹਾਲ ਹੀ ਹੁੰਦੇ ਨੇ ਜਦੋਂ ਤੁਹਾਡੀ ਆਵਾਜ਼ ਸੁਣ ਲੱਗਦੀ ਆ ਫਿਰ ਖੁਸ਼ਹਾਲ ਹੋ ਜਾਂਦੇ ਨੇ ਤੁਹਾਡੇ ਬਸ ਤੁਹਾਡਾ ਪਿਆਰੇ ਪਿਆਰੇ ਲੈ ਕੇ ਆਉਂਦਾ ਪਿਆਰੇ ਪਿਆਰ ਨੂੰ ਪਿਆਰ ਹੱਥ ਨੂੰ ਹੱਥ ਭਾਈ ਜੀ ਸਰ ਜੀ ਹਾਂਜੀ ਆ ਜਿਹੜਾ ਤੁਸੀਂ ਅੱਜ ਸੁਰਮੇ ਦਾ ਰੱਖਿਆ ਨਾ ਹਾਂਜੀ ਤੇ ਇਹ ਇਹ 16 ਸ਼ਿੰਗਾਰ ਜਿਹੜੇ ਔਰਤ ਦੇ ਨੇ ਔਰਤ ਦੇ 16 ਸ਼ਿੰਗਾਰ ਮੰਨੇ ਗਏ ਨੇ ਜਿਹੜੇ ਹਾਂਜੀ ਹਾਂਜੀ ਅਸੀਂ ਜ਼ਿਕਰ ਕਰਦੇ ਆ ਰਹੇ ਸੀ ਜਿਸ ਤਰ੍ਹਾਂ ਹੁਣ ਆ ਰਹੇ ਸੀ ਮੈਂ ਕਹਿੰਦਾ ਭਾਜੀ ਉਹਨਾਂ ਨੂੰ ਕਹਿ ਰਿਹਾ ਸੀ ਵੀ ਯਾਦ ਆ ਕਿ ਇੱਕ ਵਾਰ ਸਾਡੇ ਭੋਗਲ ਜੀ ਹੁਣਾਂ ਨੇ ਇਹ ਜਿਹੜੇ ਔਰਤ ਦੇ ਸ਼ਿੰਗਾਰ ਆ ਉਹਨਾਂ ਸ਼ਿੰਗਾਰਾਂ ਦੇ ਵਿੱਚੋਂ ਇਹ ਸ਼ਿੰਗਾਰ ਦਾ ਨਾਮ ਵੀ ਲਿਆ ਸੀ ਇੱਕ ਵਾਰ ਹਾਂਜੀ ਹਾਂਜੀ ਤੇ ਮੈਂ ਥੋੜ੍ਹੀ ਜਿਹੀ ਸਕਿੰਟ ਲੱਗਣੇ ਮੈਂ ਫਿਰ ਦੱਸ ਦਿੰਦਾ ਵੀ ਉਹ 16 ਸ਼ਿੰਗਾਰ ਕਿਹੜੇ ਨੇ ਸੁਰਮੇ ਤੇ ਮੈਂ ਦੋ ਚਾਰ ਲਾਈਨਾਂ ਬੋਲ ਦਊਂਗਾ ਜੀ ਜੀ ਤੇ ਪਹਿਲਾ ਹੈਗਾ ਸ਼ਿੰਗਾਰ ਟਿੱਕਾ ਹਾਂਜੀ ਫਿਰ ਬਿੰਦੀ ਜੀ ਫਿਰ ਕਜਲਾ ਜਾਂ ਸੁਰਮਾ ਜੀ ਫਿਰ ਨੱਥ ਫਿਰ ਸੰਧੂਰ ਫਿਰ ਮੰਗਲ ਸੂਤਰ ਫਿਰ ਝੁਮਕੇ ਫਿਰ ਮਹਿੰਦੀ ਫਿਰ ਚੂੜਾ ਜਾਂ ਚੂੜੀਆਂ ਕਹਿ ਲਓ ਫਿਰ ਗਜਰਾ ਫਿਰ ਬਾਜੂ ਬੰਦ ਫਿਰ ਕਮਰ ਬੰਦ ਫਿਰ ਪੰਜੇਬ ਜਿਹਨੂੰ ਪਾਇਲਾਂ ਵੀ ਕਹਿੰਦੇ ਆ ਫਿਰ ਬਿਛੂਆ ਫਿਰ ਆਰਸੀ ਤੇ ਫਿਰ ਪੋਸ਼ਾਕ ਕੱਪੜਾ ਲੀਲਾ ਜੀ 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 ਤੇ ਇਹ 16 ਸ਼ਿੰਗਾਰ ਨੇ ਔਰਤ ਦੇ ਤੇ ਅੱਜ ਸੁਰਮਾ ਰੱਖਿਆ ਲਓ ਸੁਰਮੇ ਤੇ ਮੈਂ ਦੋ ਚਾਰ ਲਾਈਨਾਂ ਬੋਲ ਦਿੰਦਾ ਠੀਕ ਹੈ ਸਰ ਜੀ ਰੂਪ ਜੀ ਲਿਖਿਆ ਬਈ ਲੋਕੀ ਸੁਰਮੇ ਨੂੰ ਖੂਬਸੂਰਤੀ ਦਾ ਚਿੰਨ੍ਹ ਆਖਣ ਕਿਆ ਬਾਤ ਹੈ ਲੋਕੀ ਸੁਰਮੇ ਨੂੰ ਖੂਬਸੂਰਤੀ ਦਾ ਚਿੰਨ੍ਹ ਆਖਣ ਕੋਈ ਝਮਣਾ ਤੇ ਗੂੜਾ ਲਾਏ ਸੁਰਮਾ ਓਏ ਆਪੋ ਆਪਣੀ ਹੁੰਦੀ ਪਸੰਦ ਫਿਰ ਵੀ ਕੋਈ ਪੂਛਾਂ ਵਾਲਾ ਅੱਖੀ ਪਾਏ ਸੁਰਮਾ ਕਿਆ ਬਾਤ ਹੈ
ਪੁੱਛਾ ਸੁਰਮਾ ਤੁਸੀਂ ਦੇਖਿਆ ਪਾਉਂਦੀਆਂ ਕੁੜੀਆਂ? ਹਾਂਜੀ ਹਾਂਜੀ, ਅੱਜ ਕੱਲ ਤੇ ਬਹੁਤ ਜ਼ਿਆਦਾ ਹੀ ਰਿਵਾਜ ਆ, ਤੁਸੀਂ ਸਾਡੇ ਮਗਰ ਫੋਟੋ ਲੱਗੀ ਦੇਖ ਲਓ। ਹਾਂਜੀ ਬਈ, ਲੋਕੀ ਤੁਸੀਂ ਕਦੇ ਆਓਗੇ ਮੈਂ ਤੁਹਾਨੂੰ ਆਪਣੀ ਐਲਬਮ ਵੀ ਦਿਖਾ ਲਾਂਗਾ ਵਿਆਹ ਦੀ। ਨਹੀਂ ਨਹੀਂ ਸਰ ਜੀ, ਇੱਕ ਦਿਨ ਅਸੀਂ ਤੁਹਾਡੇ ਵੱਲ ਜ਼ਰੂਰ ਮਾਰਾਂਗੇ ਚੱਕਰ। ਲੋਕੀ ਸੁਰਮੇ ਨੂੰ ਖੂਬਸੂਰਤੀ ਦਾ ਚਿੰਨ ਆਖਣ ਜੀ, ਕੋਈ ਝਮਣਾ ਤੇ ਗੂੜਾ ਲਾਏ ਸੁਰਮਾ, ਓਏ ਆਪੋ ਆਪਣੀ ਹੁੰਦੀ ਪਸੰਦ, ਫਿਰ ਵੀ ਕੋਈ ਪੂਛਾਂ ਵਾਲਾ ਅੱਖੀ ਪਾਏ ਸੁਰਮਾ, ਬਈ ਜੰਜ ਚੜਨ ਵੇਲੇ ਕੁੱਲ ਸੰਸਾਰ ਜਾਣੇ, ਜੰਜ ਚੜਨ ਵੇਲੇ ਕੁੱਲ ਸੰਸਾਰ ਜਾਣੇ, ਆਪਣੇ ਦਿਓਰ ਅੱਖੀ ਭਾਬੀ ਪਾਏ ਸੁਰਮਾ, ਕੋਈ ਲੁੱਚੇ ਨਾਲ ਲਏ ਗੰਢ ਯਾਰੀ, ਕੋਈ ਕੁੱਟ ਕੁੱਟ ਕੇ ਦਏ ਬਣਾ ਸੁਰਮਾ। ਕੀ ਬਾਤ ਹੈ, ਉੱਥੇ ਵੀ ਇਹ ਕੰਮ ਆਉਂਦਾ? ਆ ਜਾਂਦਾ ਜੀ। ਬਈ ਜੰਜ ਚੜਨ ਵੇਲੇ ਕੁੱਲ ਸੰਸਾਰ ਜਾਣੇ, ਆਪਣੇ ਦਿਓਰ ਅੱਖੀ ਭਾਬੀ ਪਾਏ ਸੁਰਮਾ, ਓਏ ਕੋਈ ਲੁੱਚੇ ਨਾਲ ਲਏ ਗੰਢ ਯਾਰੀ, ਕੋਈ ਕੁੱਟ ਕੁੱਟ ਕੇ ਦਏ ਬਣਾ ਸੁਰਮਾ, ਬਈ ਕੋਈ ਸੱਕ ਮਲ ਕੇ ਕਿਸੇ ਨੂੰ ਮੋਹ ਲੈਂਦਾ, ਕੋਈ ਸੱਕ ਮਲ ਕੇ ਕਿਸੇ ਨੂੰ ਮੋਹ ਲੈਂਦਾ, ਤਿੱਖੇ ਤੀਰ ਵਾਂਗ ਹੀ ਕਰੇ ਮਾਰ ਸੁਰਮਾ, ਓਏ ਕਜਲੇ ਦੀ ਧਾਰ ਦਾ ਆਪਣਾ ਥਾਂ ਭੋਗਲ, ਔਰਤ ਅੱਖ ਲਈ ਆਲਾ ਸ਼ਿੰਗਾਰ ਸੁਰਮਾ, ਓਏ ਕਜਲੇ ਦੀ ਧਾਰ ਦਾ ਆਪਣਾ ਥਾਂ ਭੋਗਲ, ਔਰਤ ਅੱਖ ਲਈ ਆਲਾ ਸ਼ਿੰਗਾਰ ਸੁਰਮਾ, ਯਾਰੋ ਔਰਤ ਅੱਖ ਲਈ ਆਲਾ ਸ਼ਿੰਗਾਰ ਸੁਰਮਾ। ਕਿਆ ਬਾਤ ਆ ਜੀ, ਬਹੁਤ ਬਹੁਤ ਧੰਨਵਾਦ ਸਰ ਜੀ, ਬਹੁਤ ਬਹੁਤ ਧੰਨਵਾਦ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਵਾਹ ਜੀ ਵਾਹ, ਕਿਆ ਬਾਤ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਦੇਵ ਸਿੰਘ ਭੋਗਲ ਜੀ ਸੁਰਮੇ 'ਤੇ ਆਪਣੇ ਵਿਚਾਰ ਜਾਣ ਕੇ, 16 ਜਿਹੜੇ ਸ਼ਿੰਗਾਰ ਔਰਤ ਦੇ ਆ ਉਹ ਵੀ ਜਾਣ ਕੇ ਦੱਸ ਗਏ ਆ ਵੀ ਕਿਹੜੇ ਕਿਹੜੇ ਸ਼ਿੰਗਾਰ। ਦੇਖੋ ਆਪਾਂ ਗੱਲ ਕਰ ਜੀ, ਪਰ ਜਿਹੜਾ ਸੁਰਮਾ, ਸੁਰਮੇ ਤੋਂ ਬਿਨਾਂ ਵੀ ਕਹਿੰਦੇ ਜਾਣ ਕੇ ਔਰਤ ਦਾ ਸ਼ਿੰਗਾਰ ਨਹੀਂ, ਬਾਕੀ ਜੋ ਮਰਜ਼ੀ ਹੋਵੇ, ਪਰ ਜਿਹੜਾ ਸੁਰਮਾ ਉਸ ਤੋਂ ਬਿਨਾਂ ਜਿਹੜੀ ਅੱਖ ਆ ਨਾ, ਅੱਖ ਦਾ ਸ਼ਿੰਗਾਰ ਨਹੀਂ ਬਣਦਾ। ਅਤੇ ਜਿਸ ਤਰ੍ਹਾਂ ਹੁਣ ਗੱਲ ਕਰਦੇ ਪੂਛਾਂ ਵਾਲੇ ਦੀ, ਕਿਉਂਕਿ ਅੱਗੇ ਤਾਂ ਚਲੋ ਹੁੰਦਾ ਹੀ ਐਵੇਂ ਮਾੜੀ ਸੁਰਮ ਸਿਲਾਈ ਪਾ ਲੈਣੀ, ਮਗਰ ਜਿੱਦਾਂ ਜਿੱਦਾਂ ਹੁਣ ਜਾਣ ਕੇ ਸਮੇਂ ਜਿਹੜੇ ਆ ਬਦਲੀ ਜਾ ਰਹੇ ਹਨ, ਉਸੇ ਤਰ੍ਹਾਂ ਗਾਹਾਂ ਗਾਹਾਂ ਅੱਜ ਕੱਲ੍ਹ ਜਿਹੜੇ ਹੁਣ ਕੁੜੀਆਂ ਦੇ ਜਿਹੜੇ ਆਪਣੇ ਰਿਵਾਜ਼ ਵੀ ਆ, ਅਤੇ ਉਹ ਉਹਨਾਂ ਦੇ ਜਿਹੜੇ ਆਪਣੇ ਸ਼ਿੰਗਾਰ ਆ, ਆਪਣੇ ਚਿਹਰੇ ਨੂੰ ਸ਼ਿੰਗਾਰਨਾ ਜਿਹੜਾ, ਉਹ ਵੀ ਬਦਲੀ ਜਾ ਰਿਹਾ। ਕਿਉਂਕਿ ਪਹਿਲਾਂ ਕੋਈ ਪੁੱਛਾਂ ਵਾਲਾ ਸੁਰਮਾ ਤਾਂ ਹੁੰਦਾ ਨਹੀਂ ਸੀ, ਕੋਈ ਪਾਉਂਦੀਆਂ ਨਹੀਂ ਹੁੰਦੀਆਂ ਲੇਡੀਜ਼, ਹਾਂਜੀ, ਅਤੇ ਹੁਣ ਤਾਂ ਜਾਣ ਕੇ ਉਹ ਪਤਾ ਨਹੀਂ ਪੁੱਛਾਂ ਵੀ ਬਹੁਤ ਤਰ੍ਹਾਂ ਤਰ੍ਹਾਂ ਦੇ ਬਣਾਏ ਹੋਏ ਨੇ। ਕੋਲ ਲਓ ਜੀ, ਜੈ ਗੁਰਦੇਵ, ਕੌਣ ਕਿੱਥੋਂ ਬੋਲਦੇ ਜੀ? ਸੁਰਮੇ ਦਾ ਟੋਪਿਕ ਤਾਂ ਬਹੁਤ ਸੋਹਣਾ ਆ, ਪਰ ਤੁਸੀਂ ਦੋਨਾਂ ਨੇ ਸੁਰਮਾ ਨੀ ਪਾਇਆ ਆ, ਕਿਉਂ? ਕਿਉਂਕਿ ਅਸੀਂ ਉਹ ਸਾਡੇ ਮਗਰ ਤੋਂ ਫੋਟੋ ਵੀ ਦੇਖੀ ਹੋਣੀ ਆ, ਅਸੀਂ ਸਿਰਫ ਇਹ ਲੇਡੀਜ਼ ਨੂੰ ਜਾਣੀ ਕਿ ਜ਼ਿਆਦਾ ਅਧਿਕਾਰ ਦਿੱਤਾ ਸੁਰਮੇ ਦਾ। ਨਹੀਂ ਮੈਂ ਪਾਇਆ ਪਰ ਮੇਰੇ ਅੱਗੇ ਐਨਕਾਂ ਲਾਈਆਂ ਆ, ਇਹਦਾ ਕੀ ਮਤਲਬ ਹੋਇਆ? ਵਾਹ ਜੀ ਵਾਹ, ਵਾਹ ਜੀ ਵਾਹ, ਰਜਿੰਦਰ ਜੀ ਤੁਹਾਡਾ ਵੈਲਕਮ ਹੈ ਜੀ ਆਪਣੇ ਵਿਚਾਰ ਪ੍ਰੋਗਰਾਮ ਦੇ ਵਿੱਚ। ਅੱਜ ਦਾ ਜੋ ਆਪਣਾ ਵਿਸ਼ਾ ਹੈ ਉਹ ਹੈ ਸੁਰਮਾ। ਦੇਖੋ ਜੀ, ਸੁਰਮੇ ਤੋਂ ਬਿਨਾਂ ਅੱਖਾਂ ਨਹੀਂ ਚਾਹੀਦੀਆਂ, ਇਹ ਸ਼ਿੰਗਾਰ ਜਿਹੜਾ ਕਿ ਬਾਕੀ ਸੁਰਖੀ ਬਿੰਦੀ ਆਪਾਂ ਮੇਕਅਪ ਸਾਰਾ ਕਰ ਲੈਂਦੇ, ਸੁਰਮਾ ਨਾ ਪਾਇਆ ਹੋਵੇ ਤੇ ਅੱਖਾਂ ਜਿਹੜੀਆਂ ਹੈਗੀਆਂ ਆ ਉਹ ਹੋਰ ਤੜਾਕੇ ਦੀਆਂ ਲੱਗਦੀਆਂ। ਸੁਰਮੇ ਨਾਲ ਹੀ ਅੱਖਾਂ ਨੂੰ ਸਜਾਈਏ ਤਾਂ ਸਜਾਵਟ ਹੋਰ ਵੀ ਫੇਸ ਦੀ ਬਣ ਜਾਂਦੀ ਆ। ਤੇ ਪਹਿਲੇ ਦੇਖ ਲਓ ਸਮੇਂ ਦੇ ਵਿੱਚ ਜਦੋਂ ਨਿਆਣਾ ਹੁੰਦਾ ਸੀਗਾ, ਮਾਵਾਂ ਉਹਨਾਂ ਦੀ ਸੁਰਮਾ ਕੰਨਾਂ ਦੇ ਪਿੱਛੇ ਲਾ ਦਿੰਦੀਆਂ ਸੀਗੀਆਂ ਲੱਗ ਜਾਵੇ। ਹਾਂਜੀ, ਤੇ ਬਹੁਤਾ ਕੁਛ ਜੇ ਮੈਂ ਸਾਰਾ ਕੁਛ ਕਹਿਤਾ ਤਾਂ ਬਾਕੀ ਹੋਰਨਾਂ ਨੇ ਕੀ ਕੁਛ ਸੁਣਾਉਣਗੇ ਹਨਾ। ਅੱਛਾ, ਗੋਰੇ ਨੂੰ ਕਹ ਪੁੱਛਿਓ, ਤੂੰ ਕਹ ਵੀ ਮੈਂ ਸੁਰਮੇ ਤੇ ਗਾਣਾ ਤੈਨੂੰ ਸਮਝ ਆਊਗੀ ਇਸ ਗੋਰੇ ਨੂੰ? ਹਾਂਜੀ ਕੋਈ ਨੀ, ਤੁਸੀਂ ਬੋਲੋ, ਸਮਝ ਲੈਂਦੇ ਆ। ਅੱਛਾ ਸਮਝ ਲੈਂਦੇ ਆ,
होई सुरमा बिकनाया नीक लप सुर में दी नीक लप सुर में दी होई बे सुरमा बिकना हाय हाय सुरमा बिकनाया नीक लप सुर में दी वाह वाह नीक लप सुर में दी वाह वाह नीक लप सुर में दी होई सुरमा मैं क्या सुरमा बिकनाया नीक लप सुर में दी होना ने लिया पैसा तेला होना ने लिया पैसा तेला मेरी सस ने पौंड बनाया नीक लप सुर में दी शावा बेक लप सुर में दी होना ने पाई सुर मसलाई होना ने पाई सुर मसलाई सस ने लफड़ा पाया नीक लप सुर में दी हाय एक लप सुर में दी हो ना दिखाया सखियां सहेलियां हो ना दिखाया सखियां सहेलियां सस ने सौरे नू दिखाया नीक लप सुर में दी हाय वेक लप सुर में दी शावा वेक लप सुर में दी मैं कसुरमा विकनाया नीक लप सुर में दी हो वेक लप सुर में दी हाय वेक लप सुर में दी क्या माता दी माता जी क्या वाह जी वाह समझ लग गई जी अज भी लो जी साढ़े गोरा साहब कहते समझ लग गई तेरा लप लप सुरमा कुड़िए नी हंजू अंज खुर चलिया ओ तेरा लप लप सुरमा कुड़िए नी हंजू अंज खुर चलिया जेड़ा कहिंदा सी मरूंगा नाले तेरे नींदा गा दे के तुर चलिया तेरा लप लप सुरमा कुड़िए नी हंजुआ च खुर चलिया तेरा लप लप सुरमा कुड़िए नी हंजुआ च खुर चलिया थैंक यू रजिंदर जी क्या बात है थैंक यू जी थैंक यू बहुत वधिया जी जाने के बड़े हैप्पी लगते सी क्योंकि इन्हों की पसंद सुरमा सी ना ता करके अज बड़े हैप्पी सके तो बहुत बहुत धन्यवाद करते हैं साढ़े रजिंदर हरजिंदर जी रजिंदर कौर जी अपने लिस्टर तो बहुत बहुत धन्यवाद जी जो तुम अज सुना के गए हैं वेरी वेरी नाइस जी थैंक यू वेरी मच तो गल करते हैं फिर एक बार सुरमे की जो अपना विषय है वह सुरमा है सो ये जो सा लाइव स्टूडियो का नंबर है वह है 03007702246 चक लो फोन घुमा दो नंबर और चले आओ कांची टीवी दे बेड़े अंदर क्योंकि असं लैके आए हैं अज का अपना विशा सुरमा सुरमा बिकने आया नहीं कुड़ियों लै लो जी सो गल ਤੁਹਾਡੀ ਮੇਰੇ ਖਿਆਲ ਵਿੱਚ ਹੀ ਰਹੀ ਸੀ ਉਦੋਂ ਪੂਰੀ ਨਹੀਂ ਹੋਈ ਸੁਰਮੇ 'ਤੇ ਮੈਂ ਉਹੀ ਗੱਲ ਕਹਿੰਦਾ ਵੀ ਜਿੱਦਾਂ ਦਾਸੀ ਤਾਂ ਮੇਰੀ ਹੁਣੀ ਜਾਣੀ ਜੇ ਆਪਣੇ ਕੰਨਾਂ ਉਹ ਨਹੀਂ ਮੈਨੂੰ ਪਤਾ ਵੀ ਕੰਨਾਂ ਪਿੱਛੇ ਕਾਹਦੇ ਲਾਉਂਦੇ ਸੀਗੇ ਇਹ ਹੁੰਦਾ ਸੀ ਪਈ ਜਾਣੀ ਕਿ ਕਿਸੇ ਬੱਚੇ ਦੀ ਕੋਈ ਨਜ਼ਰ ਜਿੱਦਾਂ ਕੋਈ ਨਜ਼ਰ ਨਾ ਲੱਗੇ ਇਸ ਕਰਕੇ ਕੰਨ ਦੇ ਮਗਰ ਜਾਣੀ ਕਹਿਣਾ ਵੀ ਚਲੋ ਬੱਚੇ ਦੇ ਹਨਾ ਕਾਲਾ ਟਿੱਕਾ ਲਾ ਦਿਓ ਹਾਂ ਬੱਚੇ ਨੂੰ ਕਿਸੇ ਦੀ ਨਜ਼ਰ ਨਾ ਲੱਗੇ ਕਈ ਵਾਰ ਬੱਚਾ ਬਹੁਤ ਸੋਹਣਾ ਸੁਨੱਖਾ ਹੁੰਦਾ ਨਾ ਅਤੇ ਬਹੁਤ ਪਿਆਰੇ ਲੱਗਦੇ ਬੱਚੇ 'ਚ ਨਾ ਅਤੇ ਇਸ ਕਰਕੇ ਉਹਨਾਂ ਟਿੱਕਾ ਲਾਉਂਦੇ ਸੀ ਕੋਲ ਲਓ ਜੀ ਜੈਗ ਦੇ ਕੰਦ ਕਿੱਥੇ ਬੋਲਦੇ ਜੀ सुरमा जड़ा ज्यादा बिक रहा हां जी क्या बात है आओ जी कुलविंदर जी ठीक ठाक हो तुसी
ਅਸੀਂ ਠੀਕ ਠਾਕ ਆ। ਹਾਂਜੀ ਠੀਕ ਵੀਰ ਜੀ, ਠੀਕ ਠਾਕ। ਅਸੀਂ ਨਾ ਗਾਣਾ ਸੁਣਾਵਾਂਗੇ ਤੁਹਾਨੂੰ, ਸੁਰਿੰਦਰ ਕੌਰ ਦਾ ਗਾਇਆ ਤੇ ਸ਼ਿਵ ਕੁਮਾਰ ਬਟਾਲਵੀ ਜੀ ਦਾ ਲਿਖਿਆ ਆ। ਓਏ ਹੋਏ ਹੋਏ, ਕੀ ਬਾਤਾਂ ਕੀ ਬਾਤਾਂ। ਹਾਂਜੀ ਚਲੋ ਜੀ, ਕਰੀਏ ਸ਼ੁਰੂ ਜੀ। ਜੀ ਜੀ ਕਰੋ, ਸੁਣਾਓ ਜੀ। ਇਨਾ ਅੱਖੀਆਂ ਚ ਪਾਵਾਂ ਕਿਵੇਂ ਗਜਲਾਵੇ, ਅੱਖੀਆਂ ਚ ਤੂੰ ਵਸਦਾ ਇਨਾ ਅੱਖੀਆਂ ਚ ਪਾਵਾਂ ਕਿਵੇਂ ਗਜਲਾਵੇ, ਅੱਖੀਆਂ ਚ ਤੂੰ ਵਸਦਾ ਹਰ ਵੇਲੇ ਚੰਨਾ ਮੇਰਾ ਤੇਰੇ ਵੱਲ ਮੂਵੇ, ਹਰ ਵੇਲੇ ਚੰਨਾ ਮੇਰਾ ਤੇਰੇ ਵੱਲ ਮੂਵੇ, ਮੁੱਲੀਆਂ ਚ ਨਾ ਤੇਰਾ ਅੱਖੀਆਂ ਚ ਤੂੰ ਵੇ, ਅੱਖੀਆਂ ਚ ਤੂੰ ਵੇ। ਜਦੋਂ ਹੱਸਦੀ ਭੁਲੇਖਾ ਮੈਨੂੰ ਪੈਂਦਾ ਵੇ, ਹੱਸਿਆਂ ਚ ਤੂੰ ਹੱਸਦਾ ਜਦੋਂ ਹੱਸਦੀ ਭੁਲੇਖਾ ਮੈਨੂੰ ਪੈਂਦਾ ਵੇ, ਹੱਸਿਆਂ ਚ ਤੂੰ ਹੱਸਦਾ। ਲੰਮੀਆਂ ਸੀ ਵਾਟਾਂ ਚੰਨਾ ਨੇੜੇ ਨੇੜੇ ਆਇਆ ਤੂੰ, ਲੰਮੀਆਂ ਸੀ ਵਾਟਾਂ ਚੰਨਾ ਨੇੜੇ ਨੇੜੇ ਆਇਆ ਤੂੰ, ਅੱਖੀਆਂ ਦੇ ਰਾਹੀਂ ਆ ਕੇ ਦਿਲ ਚ ਸਮਾਇਆ ਤੂੰ, ਦਿਲ ਚ ਸਮਾਇਆ ਤੂੰ। ਜਦੋਂ ਪੁੱਛਦੀਆਂ ਪਿਆਰ ਦੀਆਂ ਗੱਲਾਂ ਵੇ, ਹੌਲੀ ਹੌਲੀ ਤੂੰ ਦੱਸਦਾ ਇਨਾ ਅੱਖੀਆਂ ਚ ਪਾਵਾਂ ਕਿਵੇਂ ਕੱਜਲਾ ਵੇ, ਅੱਖੀਆਂ ਚ ਤੂੰ ਵਸਦਾ। ਮਾਸਾ ਮਾਸਾ ਜਿੰਦੜੀ ਮੈਂ ਪਿਆਰ ਵਿੱਚ ਰੰਗੀ ਵੇ, ਮਾਸਾ ਮਾਸਾ ਜਿੰਦੜੀ ਮੈਂ ਪਿਆਰ ਵਿੱਚ ਰੰਗੀ ਵੇ, ਅੱਜ ਮੈਨੂੰ ਜਾਪਦਾ ਮੈਂ ਤੇਰੇ ਨਾਲ ਮੰਗੀ ਵੇ, ਤੇਰੇ ਨਾਲ ਮੰਗੀ ਵੇ। ਅੱਜ ਖੁਸ਼ੀਆਂ ਦਾ ਹੋ ਗਿਆ ਸਵੇਰਾ ਵੇ, ਗਮ ਸੱਤ ਦੂਰ ਨੱਸਦਾ ਇਨਾ ਅੱਖੀਆਂ ਚ ਪਾਵਾਂ ਕਿਵੇਂ ਕੱਜਲਾ ਵੇ, ਅੱਖੀਆਂ ਚ ਤੂੰ ਵਸਦਾ ਇਨਾ ਅੱਖੀਆਂ ਚ ਪਾਵਾਂ ਕਿਵੇਂ ਕੱਜਲਾ ਵੇ, ਅੱਖੀਆਂ ਚ ਤੂੰ ਵਸਦਾ ਵੇ, ਅੱਖੀਆਂ ਚ ਤੂੰ ਵਸਦਾ। ਕੀ ਬਾਤ ਹੈ ਕੁਲਵਿੰਦਰ ਜੀ, ਵਾਹ ਜੀ ਵਾਹ। ਥੈਂਕ ਯੂ ਜੀ, ਬਹੁਤ ਬਹੁਤ ਧੰਨਵਾਦ ਜੀ, ਕੀ ਬਾਤ ਹੈ। ਥੈਂਕ ਯੂ ਵੈਰੀ ਮਚ। ਅੱਖੀਆਂ ਚ ਪਾਵਾਂ ਕਿਵੇਂ, ਕੁਲਵਿੰਦਰ ਲੈਸਟਰ ਤੋਂ, ਇਹ ਵੀ ਸਾਡੇ ਪ੍ਰੋਗਰਾਮ ਦੇ ਵਿੱਚ ਹਮੇਸ਼ਾ ਹੀ ਭਾਗ ਲੈਂਦੇ ਨੇ ਔਰ ਬਹੁਤ ਵਧੀਆ ਵਧੀਆ ਕਵਿਤਾ ਜਾਂ ਗੀਤ ਸੁਣਾ ਕੇ ਜਾਂਦੇ ਨੇ, ਅਤੇ ਅੱਜ ਸੁਰਿੰਦਰ ਕੌਰ ਜੀ ਦਾ ਗਾਇਆ ਹੋਇਆ ਬਹੁਤ ਪੁਰਾਣਾ ਗੀਤ, ਬਹੁਤ ਮਸ਼ਹੂਰ ਸੀ, ਬੜਾ ਮਸ਼ਹੂਰ ਹੋਇਆ ਸੀ ਗੀਤ, ਸੁਰਮੇ ਅਤੇ ਕਜ਼ਲੇ 'ਤੇ ਜਾਣੀ ਕਿ ਸੁਣਾ ਕੇ ਗਏ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਨਾਲ ਅਗਲੀ ਕੋਲ ਲੋ ਵੀ ਜੀ, ਜੈ ਗੁਰਦੇਵ ਕੌਣ ਤੋਂ ਕਿੱਥੇ ਬੋਲਦੇ ਜੀ? ਹੈਲੋ ਜੀ, ਜੈ ਗੁਰਦੇਵ ਜੀ। ਧੰਨ ਗੁਰਦੇਵ ਜੀ, ਨਿਰਮਲ ਬੋਲ ਰਹੀ ਹਾਂ। ਆਓ ਜੀ, ਨਿਰਮਲ ਜੀ, ਕੀ ਬਾਤ ਹੈ, ਵੈਲਕਮ। ਬਹੁਤ ਸਬਜੈਕਟ ਵਧੀਆ ਅੱਜ ਤੁਹਾਡਾ। ਆਹੋ ਹਾਂ ਹਾਂ, ਕੀ ਬਾਤ ਹੈ ਜੀ। ਹਾਂਜੀ, ਪਰ ਜੋ ਮੈਂ ਲਿਖਿਆ ਉਹ ਥੋੜਾ ਜ਼ਿਆਦਾ ਅੱਖੀਆਂ ਤੇ ਸੁਰਮੇ ਤੇ ਘੱਟ ਆ। ਕੋਈ ਗੱਲ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂਜੀ, ਕਦੇ ਨਜ਼ਰ ਕਿਤੇ ਨਾ ਲੱਗ ਜਾਵੇ ਜੀ, ਜਦ ਪਿਆਰ ਦਾ ਸੁਰਮਾ ਪਾਵਣ ਅੱਖੀਆਂ। ਕੀ ਬਾਤ ਹੈ, ਕਦੇ ਨਜ਼ਰ ਕਿਤੇ ਨਾ ਲੱਗ ਜਾਵੇ, ਜਦ ਪਿਆਰ ਦਾ ਸੁਰਮਾ ਪਾਵਣ ਅੱਖੀਆਂ। ਦੁਨੀਆਂ ਦੇ ਇਸ ਰੰਗ ਮੰਚ ਨੂੰ ਜੀ ਕਿਵੇਂ ਕਿਵੇਂ ਸਜਾਵਣ ਅੱਖੀਆਂ। ਕੀ ਬਾਤ ਹੈ, ਜਦ ਦੁਨੀਆਂ ਦੇ ਵਿੱਚ ਆਵਣ ਅੱਖੀਆਂ ਜੀ, ਬਸ ਮਾਂ ਨੂੰ ਸਦਾ ਦਿਖਾਵਣ ਅੱਖੀਆਂ। ਓਹੋ ਹੋ,
ममता भरी हुई उस चादर विच सच्चा सुच्चा प्यार दिखावण अखियां। वाह जी वाह। दूर जावे ओ अखां तो ता हंजुआ नाल पर जावण अखियां। क्या बात है। रब वर्गी ओ मां, रब वर्गी ओ अपनी मां नू सदा दिल विच बसावण अखियां। क्या बात है। वाह जी। जद अम्मी दी गोदी छड़ी स्कूल दी राह दिखावण अखियां। वाह जी। खूब खेलण ओ गुल्ली डंडे उच्चे पतंग उड़ावण अखियां। मां चाहे लख चिटका मारे घर दा राह भुल जावण अखियां। बचपन छुट्टिया चढ़ी जवानी ते हर वेले मस्तावण अखियां। हर दम वेखी जावण अखियां घर बैठे भी दूरों दूर दिखावण अखियां। शीशे अगे बैठ बंद बैठ बैठ के सुरमे कजरे नाल सजावण अखियां। शीशे अगे बैठ के ओ सुरमे नाल सजावण अखियां। अपना आप भुल जावण अखियां किसे होर नू बिच बसावण अखियां। जे मिठा सुर कोई मिल जावे ता प्यार दे गीत सुनावण अखियां। क्या बात है। जे मिल जावे कोई दिल दा जानी असमानी महल बनावण अखियां। जे कोई दिल नू पा जावे ता ओनू मुड़ मुड़ देखी जावण अखियां। वाह जी वाह। क्या बात है। सोहना चेहरा देख किसे दा पिछे ही टुर जावण अखियां। रंग रूप नू देख के गोरा धोखा भी खा जावण अखियां। वाह जी वाह। वाह जी वाह। जे कोई बैठ के सुन जावे ता दिल दा हाल सुनावण अखियां। जे कोई सच्चा साथी मिल जावे ता ओनू दिल विच बसावण अखियां। जी। दिलों दिल मुस्कावण अखियां दिल विच कर जावण अखियां घर घर जावण अखियां। आम तौर ते सबज बाग दिखावण दुनिया नू झूठा लारा लावण अखियां। वाह जी वाह। कदी कदी झूठे लारे भी तुसी देख जी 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 मिसलीड हो जाने आ। हां जी हां जी। आम तौर ते सबज बाग दिखा दुनिया नू झूठा लारा लावण अखियां। लोकां दा पैसा देख देख के सदा ही सदा ललचावण अखियां। वाह जी वाह। लुट मार के धोखा धड़ी नू झूठी शान दिखावण अखियां। ओ की जानण रब दे घर दी काल कोठरी दे विच उसनू एक दिन रावण अखियां। क्या बात है। वाह जी वाह। बुढ़ापे विच सुंदलावण अखियां बचपन याद दिलावण अखियां। कई बार ता सालां पहला देखियां देखिया नू भी भुल जावण अखियां। सही गल। चेता ही नहीं आता। हां देखिया लगता बंदा फिर बाद च चेता आता। हां हां तुसी ओ। हां जी हां जी। कई बार ता कई बारी ता जान के भी अनजाना कर जावण अखियां। मां जे देखे अपने बच्चे ता ममता नाल पर जावण अखियां। देख पिता नू अपने अगे आदर नाल झुक जावण अखियां। वाह जी वाह। देख पिता नू अपने अगे आदर नाल झुक जावण अखियां। गुरु दे दर्शन कर सदाई झुके सत्कार दिखावण अखियां। क्या बात है। वाह जी वाह। कोई ऐसा राह दिखा देवे जो सच्चे गुरु जो सच्चे राह तुर जावण अखियां। जी। जे कोई ऐसा राह दिखावे दिखा देवे जो सच्चे राह तुर जावण अखियां। जिवें हनुमान नू राम मिले ता दिल नू चीर दिखावण अखियां। वाह जी वाह। ज्यो तियां नू मामा मिल जावण ता हंजू डुल जुल जावण अखियां। निर्मल इना फल जावे जे किते रब नू दिखा जावण अखियां। निर्मल जीना फल जावे जे किते रब नू भी दिखावण अखियां। वाह जी वाह। वाह जी वाह। क्या बात है। थैंक यू जी। निर्मल जी बहुत ही प्यारियां लाइनां तुसी लिखियां। रब तुहानू इसे तरह चढ़दी कला विच रखे जी।
थैंक यू जी, थैंक यू। और इसे तरह आते जाते रहा करो, बहुत वधिया विचार होंगे ने तुहाडे जी। थैंक यू जी, थैंक यू। मैं क्या तुहाडे सब्जेक्ट बहुत वधिया तुसी चुन के लियाउंदे आ, जिहड़े जिहड़े एकदम तुहाडे दिल च स्ट्राइक करदे आ। वेरी गुड, तुहाडा प्रोग्राम बहुत बहुत वधिया, मिठा प्यारा प्रोग्राम। बहुत बहुत धन्नवाद बीबी जी। साडे जिहड़े कमाल है, साडे विजय मोमी जी उहनां दी कमाल है। बहुत बहुत उहनां नूं वी साडे वल्लों बहुत बहुत वधाई होवे इस प्रोग्राम नूं दुनिया च लियाउण दा। थैंक यू बीबी जी, थैंक यू जी, थैंक यू जी, थैंक यू। वाह जी वाह, साडे बीबी निर्मल जी अखियां ते सुनमा भी विच आ गया। पर जो जो गल्लां इन्नियां डूंघियां कह गए ने, क्या बात है। रब तुहानूं चढ़दी कला च रखे। तो गल चलदी सी अज सुरमे दी, बहुत सारे कुल जिन्ने भी साडे कुल राए ने वह अपने अपने विचार सुरमे ते दे के गए ने। बहुत ही दिल दीआं गहराइयां तो सारिआं दा शुक्र करदा हाँ, शुकराना करते हाँ। तो इस दिन अगली कॉल आवी जी। जय गुरुदेव, कंद कित्थे बोलदे जी? हेलो जी, जय गुरुदेव, धन गुरुदेव। क्या बात है, क्या बात है। जितेंद्र सिंह जालब जी, हां जी हां जी, बहुत शुक्रिया जी थोड़ा। तो आज मैं सुरमा, हां जी, सब्जेक्ट है जी सुरमा। मैं लिखा सी अप्रैल 74 दे विच। क्या बात है, वाह जी वाह। मैं गाना शेयर करदा अज अपने कांशी टीवी दे सब श्रोतियां नूं। एक बारी जालव जी, हां जी, एक बारी फिर दस्यो वे लिखया कदों सी? अप्रैल 74। अप्रैल 74 दा लिखया होया इन्हां दा गीत सुरमे ते। अज अप्रैल किन्ने सालां बाद अज जण के टीवी ते जण के पेश करन जा रहे ने, क्या बात है। जालव जी शुरू करदा जी। जी सर जी। नी अखियां उत्ते सुरमा ना थप कुड़िए, नी तेरा सुरमा मारदा, नी तेरा सुरमा मारदा मत कुड़िए, हो वाह। नी ए सुरमा ससी पा बैठी, अखियां दी नींद गवा बैठी, ए सुरमा ससी पा बैठी, अखियां दी नींद गवा बैठी, ਕਹਿੰਦੀ ਪੁੰਨੂ ਪੁੰਨੂ ਰੱਟ ਕੁੜੀਏ, ਨੀ ਅੱਖੀਆਂ ਵਿੱਚ ਸੁਰਮਾ, ਅੱਖੀਆਂ ਉੱਤੇ ਸੁਰਮਾ ਨਾ ਥੱਪ ਕੁੜੀਏ। ਵਾਹ। ਨੀ ਤੇਰੇ ਸੁਰਮੇ ਨੇ ਪੱਟਿਆ ਰਾਂਝੇ ਨੂੰ, ਆਖਣ ਜੋਗੀ ਪਿਆਰ ਤੋਂ ਵਾਂਝੇ ਨੂੰ, ਆਖਣ ਜੋਗੀ ਪਿਆਰ ਤੋਂ ਵਾਂਝੇ ਨੂੰ, ਮਤ ਵੱਜੀ ਚੀਰ ਲੈ ਪੱਟ ਕੁੜੀਏ, ਨੀ ਅੱਖੀਆਂ ਵਿੱਚ ਸੁਰਮਾ, ਅੱਖੀਆਂ ਵਿੱਚ ਸੁਰਮਾ ਨਾ ਥੱਪ ਕੁੜੀਏ, ਤੇਰਾ ਸੁਰਮਾ ਮਾਰਦਾ ਮਤ ਕੁੜੀਏ, ਹੋ। ਨੀ ਲੋਕਾਂ ਸੁਰਮਾ ਪਾ ਪਾ ਛੱਡਿਆ ਏ, ਰੋ ਰੋ ਕਈਆਂ ਅੱਖਾਂ ਚੋਂ ਕੱਢਿਆ ਏ, ਲੋਕਾਂ ਸੁਰਮਾ ਪਾ ਪਾ ਛੱਡਿਆ ਏ, ਰੋ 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 ਕਈਆਂ ਅੱਖਾਂ ਚੋਂ ਕੱਢਿਆ ਏ, ਇਹਨੇ ਹਰ ਥਾਂ ਪਾਏ ਪਟੱਟ ਕੁੜੀਏ, ਨੀ ਅੱਖੀਆਂ ਤੇ ਸੁਰਮਾ ਨਾ ਥੱਪ ਕੁੜੀਏ, ਤੇਰਾ ਸੁਰਮਾ ਮਾਰਦਾ ਮਤ ਕੁੜੀਏ, ਹੋ। ਆਖੀ ਲੈਣਾ ਜੀ ਜੀ। ਕਰ ਕਰ ਜਾਲਫ ਸ਼ਰਮ ਸ਼ਰਮ ਹਯਾ ਕੁੜੇ, ਧਾਰੀ ਬਨ ਸੁਰਮਾ ਨਾ ਪਾ ਕੁੜੇ, ਕਰ ਜਾਲਫ ਸ਼ਰਮ ਹਜਾ ਕੁੜੇ, ਧਾਰੀ ਬਨ ਸੁਰਮਾ ਨਾ ਪਾ ਕੁੜੇ, ਭੰਗ ਕਰੇ ਇਹਨੇ ਜਤ ਸਤ ਕੁੜੀਏ, ਤੇਰਾ ਸੁਰਮਾ ਮਾਰਦਾ ਮਤ ਕੁੜੀਏ, ਨੀ ਅੱਖੀਆਂ ਉੱਤੇ ਸੁਰਮਾ ਨਾ ਥੱਪ ਕੁੜੀਏ, ਤੇਰਾ ਸੁਰਮਾ ਮਾਰਦਾ ਮਤ ਕੁੜੀਏ, ਹੋ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ, ਕਿਆ ਬਾਤ ਹੈ। ਤੇਰਾ ਸੁਰਮਾ ਮਾਰਦਾ ਮਤ ਕੁੜੀਏ, ਵਾਹ ਜੀ ਵਾਹ। ਕਿੰਨੇ ਸਾਲਾਂ ਬਾਅਦ ਦੇਖੋ ਕਦੋਂ ਦੀ ਤੁਸੀਂ ਇਹ ਚੀਜ਼ ਲਿਖੀ ਹੋਈ ਸੀ, ਕਿਆ ਪਤਾ ਸੀ ਭਈ ਇਹ ਕਦੋਂ ਜਾ ਕੇ ਕੰਮ ਆਉਣੀ ਹੈ। ਬਹੁਤ ਬਹੁਤ ਧੰਨਵਾਦ ਸਰ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਕਿਆ ਬਾਤ ਹੈ, ਸਾਡੇ ਜਤਿੰਦਰ ਸਿੰਘ ਜਾਲਫ ਜੀ ਦੇਖੋ ਹਮੇਸ਼ਾ ਸਾਡਾ ਜੋ ਵੀ ਵਿਸ਼ਾ ਹੁੰਦਾ ਉਸ ਵਿਸ਼ੇ 'ਤੇ ਆਪਣੇ
लिखे हुए गीत जो कवितावां सुना के जाते हैं और वह भी गायकी दे विच गा के। क्या बातें जी, बहुत बहुत धन्यवाद साढ़े जतेंद्र सिंह जालफ जी जो कि हमेशा ही साढ़े प्रोग्राम के आ के भाग लेंगे ने, तो बहुत बहुत धन्यवाद करते हैं। सो अज का जो विषय है वह है सुरमा। तो सुरमे दे विच तुहानू पता है कि एक टाइम साढ़े कैंथवीर जी इदा का भी होंगे जिस तरह तुम साढ़े पिछे फोटो देख रहे हो उसते सुरमेदानी लिख बनाई हुई है जी। तुहानू पता कि एक टाइम ये जिहड़ी सुरमेदानी है ना जी, ये दाज दे विच भी दित्ती जांदी सी। दाज दे विच दित्ती जांदी है पुराने समय दे विच ये सुरमेदानी है जिहड़ी ये दाज दे विच भी दित्ती जांदी हुंदी सी। एक होंगी सी वह कि कहें होंगे शिंगारदानी, शिंगारदानी वह शिंगारदानी के तकरीबन जेडे लेडीज से उस समय समय जिदा कहें होंगे ना जो जो भी चीज़ा की ये शिंगार जाने के औरत को शिंगार अपना जी जी आप का जिदा चेहरा शिंगारन वास्ते जी चीज़ा होंगे से शिंगारदानी के होंदिया सी। हाँ जी, तो आह गल होंदिया सी। तो गल है चलती सी अज सुरमे की। सुरमा जी एक मैं तुम गल करनी सी भी तुम अपने वीर तुम दस दौ अपने जो टाइम आप पिछले वीक ही किया असी बदलिया नहीं वे इसी टाइम पर रहना आप। हाँ जी, हाँ जी, हाले टाइम यही रहेगा जो कि असी हर फ्राइडे करते हैं। पहले साढ़े विचार थोड़े जे बदले सके पर साडा जो टाइम यही हर फ्राइडे। हाँ जी, तो जे कोई टाइम की अदला बदली हुई तो असी तुहानू जरूर इनफॉर्म करांगे जी। सो थैंक यू वेरी मच। सो बहुत सारे कॉलर ने कॉल किए अपने अपने विचार दे के गए ने। सो एक बार ये भी जरूर दस देना चाहना हाँ कि जो भी असी प्रोग्राम लैके आईदे है अपने विचार प्रोग्राम वो साढ़े आप दे विचार होंगे ने उस दे विच कांशी टीवी का कोई लेना देना नहीं होंदा। सो असी बहुत बहुत धन्यवाद करते हाँ कांशी टीवी की मैनेजमेंट का जिन्हां की बदौलत असी तुहाडे रब वर्गे साढ़े दर्शकों के रूबरू होईदा है। सो बहुत बहुत धन्यवाद करते हाँ। तो गह चलती सी गल सुरमे की। किसी ने आख्या कह साहब जी कि साड़ी अखियां दे विच तों वसदा विच सुरमा पाउण दी थां कोई ना, कोई ना। साड़ी अखियां दे विच तों वसदा विच सुरमा पाउण दी थां कोई ना, तेरे नाल बनी पहचान जग ते, तेरे नाल बनी पहचान जग ते, जग ते उंज जानदा साडा ना कोई, तैनू देख के साडी धड़कन चले, उंज आउंदा सानू साह कोई ना, उंज आउंदा सानू साह कोई ना। तो गल चलती है सुरमे ते। तो वीर जी कोल लो जी। जगदेव जी कौन था कितने बोले जी? टॉपिक बहुत प्यारा रखिया सुरमा जी, जेड़ा उदे सुरमा या सुरमा होवे उदे गल जी। हां जी, अपा एक हिंदी गाना सुनाना चाहने हां जी जी। कजला मोहब्बत वाला, कजला मोहब्बत वाला, अखियों में ऐसा डाला, कजले ने ले ली मेरी जान, हरे मन तेरे कुर्बान, दुनिया है मेरे पीछे लेकिन मैं तेरे पीछे, अपना बना लो मेरी जान, आए रे मैं तेरे कुर्बान, कजला मोहब्बत वाला, अखियों में ऐसा डाला, कजले ने ले ली मेरी जान, हाय रे मैं तेरे कुर्बान। वाह जी वाह, वाह जी वाह, सुरजीत सिंह राव जी थैंक यू, कमाल कर दी जी तुसी ते, बहुत पुराना गीत लिया लंब के हुण
ਕਰਨੀ ਪੈਣੀ ਸੀਗੀ ਜੀ ਦੋਹਾਂ ਵੀਰਾਂ ਨੇ ਜਦ ਬੈਠੇ ਤੁਸੀਂ ਪਿਛਲੇ ਹਫਤੇ ਵੀ ਆਏ ਸੀ ਮੇਰੇ ਖਿਆਲ ਹਾਂਜੀ ਦੋ ਹਫਤੇ ਹੋ ਗਏ ਮੈਂ ਹਾਂਜੀ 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 ਹੁਣ ਮੈਨੂੰ ਯਾਦ ਆਇਆ ਜਿਸ ਹਾਂਜੀ ਮੈਂ ਵੀ ਥੋੜਾ ਬਹੁਤਾ ਗੁਣਗੁਣਾ ਲੈਂਦਾ ਲਿਖ ਵੀ ਲਈਦਾ ਆ ਬਹੁਤ ਚੰਗੀ ਗੱਲ ਆ ਜੀ ਬਹੁਤ ਚੰਗੀ ਗੱਲ ਆ ਬੰਗੜ ਜੀ ਹੋਣੀ ਵੀ ਉਹਨਾਂ ਦੇ ਵੀ ਪ੍ਰੋਗਰਾਮ ਚ ਆਉਣਾ ਹੁੰਦਾ ਮੈਂ ਉਹ ਵੀ ਮੇਰੇ ਵੀ ਪ੍ਰੋਗਰਾਮ ਦੇ ਮੈਂ ਵੀ ਪ੍ਰੈਜ਼ੈਂਟਰ ਹਾਂ ਥੈਂਕ ਯੂ ਸਰ ਜੀ ਥੈਂਕ ਯੂ ਜੀ ਥੈਂਕ ਯੂ ਜੀ ਥੈਂਕ ਯੂ ਜੀ ਗੋਡ ਬਲੈਸ ਯੂ ਬਾਏ ਜੀ ਥੈਂਕ ਯੂ ਸੁਰਜੀਤ ਸਿੰਘ ਰਾਓ ਜੀ ਮੈਂ ਕਿਹਾ ਜਿੰਨੇ ਵੀ ਆਏ ਪੁਰਾਣੇ ਤੋਂ ਪੁਰਾਣੇ ਲੈ ਕੇ ਆਉਂਦੇ ਗਾਣੇ ਆ ਦੇਖੋ ਕਿੱਥੋਂ ਕੱਢੇ ਆਉਂਦੇ ਮਹਾਰਾਜ ਉਹ ਦੇਖੋ ਤੁਹਾਨੂੰ ਦੇਖ ਕੇ ਪਤਾ ਤੁਹਾਨੂੰ ਕੀ ਕਹਿ ਕੇ ਗਏ ਆ ਚਲੋ ਨਹੀਂ ਤੁਹਾਨੂੰ ਦੇਖ ਕੇ ਪਤਾ ਤੁਹਾਨੂੰ ਕੀ ਕਹਿ ਗਏ ਆ ਨਹੀਂ ਜੀ ਹਾਏ ਰੇ ਮੈਂ ਤੇਰੇ ਕੁਰਬਾਨ ਥੈਂਕ ਯੂ ਕਿਆ ਬਾਤ ਹੈ ਜੀ ਸਾਡੇ ਸੁਰਜੀਤ ਸਿੰਘ ਰਾਓ ਜੀ ਆਪਣੇ ਵਿਚਾਰ ਦੇ ਕੇ ਗਏ ਨੇ ਗੀਤ ਸੁਣਾ ਕੇ ਗਏ ਨੇ ਕਜਲਾ ਮੁਹੱਬਤ ਵਾਲਾ ਅੱਖੀਓ ਮੈਂ ਸਾਡਾ ਲਾ ਕਿਆ ਵਾਸ ਹੈ ਕਜਨੇ ਨੇ ਲੈ ਲਈ ਮੇਰੀ ਜਾਨ ਹਾਏ ਰੇ ਮੈਂ ਤੇਰੇ ਕੁਰਬਾਨ ਸੋ ਅੱਜ ਦਾ ਜੋ ਸਾਡਾ ਵਿਸ਼ਾ ਉਹ ਹੈ ਸੁਰਮਾ ਕਜਲਾ ਅਤੇ ਆਪਾਂ ਗੱਲ ਕਰ ਰਹੇ ਸੀ ਸੁਰਮੇ ਕਜਲੇ 'ਤੇ ਅਤੇ ਹੁਣ ਅਖੀਰ ਦੇ ਵਿੱਚ ਜਾਣ ਕੇ ਜੋ ਸਾਡੇ ਕੋਲ ਹਾਲੇ 5 ਮਿੰਟ ਹੈਗੇ ਨੇ ਹੋਰ ਕਿਉਂਕਿ ਟਾਈਮ ਦਾ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਸ਼ੁਰੂਆਤ ਕਰੀਦੀ ਹੈ ਔਰ ਕਦੋਂ ਅਖੀਰਲੇ ਹੁੰਦਿਆਂ ਤੱਕ ਚਲਾ ਜਾਂਦਾ ਪ੍ਰੋਗਰਾਮ ਬਸ ਪਿਆਰ ਹੈ ਤੁਹਾਡਾ ਇਸੇ ਤਰ੍ਹਾਂ ਪਿਆਰ ਨਿਸ਼ਾਰਦੇ ਰਹੋ ਅਸੀਂ ਆਪਣਾ ਪਿਆਰ ਤੁਹਾਡੇ ਨਾਲ ਵਟਾਉਂਦੇ ਰਹਾਂਗੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿੰਨੇ ਵੀ ਸਾਡੇ ਕੋਲਰ ਆ ਕੇ ਆਪਣੇ ਆਪਣੇ ਵਿਚਾਰ ਦੇ ਕੇ ਜਾਂਦੇ ਨੇ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸੋ ਇਸ ਦੇ ਨਾਲ ਹੀ ਇੱਕ ਵਾਰੀ ਫਿਰ ਹੈਲੋ ਜੀ ਕੌਣ ਅਤੇ ਕਿੱਥੋਂ ਜੀ ਹੈਲੋ ਜੈਗਰਦੇਵ ਜੈ ਭੀਮ ਜੀ ਮੈਂ ਸੱਤਿਆ ਰੱਤੂ ਬੋਲਦੀ ਬੋਲ ਹਮਤਨ ਕਿਆ ਬਾਤ ਹੈ ਬੀਬੀ ਸੱਤਿਆ ਰੱਤੂ ਜੀ ਆਓ ਜੀ ਆਓ ਜੀ ਹਾਂਜੀ ਤੁਸੀਂ ਪ੍ਰੋਗਰਾਮ ਬਹੁਤ ਟੌਪਿਕ ਬਹੁਤ ਸੋਹਣਾ ਰੱਖਦੇ ਆ ਅੱਛਾ ਜੀ ਹਾਂਜੀ ਇਹ ਸਾਡੇ ਇੰਡੀਆ ਦੇ ਗਾਣੇ ਆ ਨਾ ਅੱਛਾ ਤੁਸੀਂ ਇੱਦਾਂ ਕਰੋ ਹਾਂਜੀ ਇੱਦਾਂ ਹੀ ਇੱਕ ਵਾਰੀ ਸਾਡੇ ਮੰਮੀ ਸਾਹਿਬ ਉਹਨਾਂ ਨੂੰ ਕਹੋ ਕਿ ਜੀ ਤੁਸੀਂ ਟੌਪਿਕ ਬਹੁਤ ਸੋਹਣਾ ਰੱਖਦੇ ਹੋ ਹਾਂ ਮੈਂ ਉਹਨਾਂ ਨੂੰ ਕਹਿਤਾ ਆ ਹੁਣ ਫੇਰ ਕਹਦੇ ਇੱਕ ਵਾਰੀ ਚਲੋ ਠੀਕ ਹੈ ਜੀ ਠੀਕ ਹੈ ਤੁਹਾਨੂੰ ਪਤਾ ਵੀ ਉਹ ਸ਼ਰਮਾ ਇੰਡੀਆ ਦੇ ਵਿੱਚ ਰਗੜਦੀਆਂ ਹੁੰਦੀਆਂ ਸੀ ਨਾ ਬੁੜੀਆਂ ਹਾਂਜੀ ਹਾਂਜੀ ਵਿਆਹ ਨੂੰ ਸ਼ਰਮਾ ਜ਼ਰੂਰ ਦਾਜ ਦੇ ਵਿੱਚ ਸ਼ਰਮੇ ਦਾਣੀ ਇਦਾਂ ਦੀਆਂ ਚੀਜ਼ਾਂ ਜ਼ਰੂਰ ਦਿੰਦੇ ਹੁੰਦੇ ਸੀਗੇ ਜੀ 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 ਤੇ ਬਹੁਤ ਨਾਈਸ ਲੱਗਦਾ ਆ ਮੈਂ ਦੋ ਕਲੇ ਇਹਨਾਂ ਤੁਹਾਨੂੰ ਸੁਣਾਉਂਦੀ ਆ ਪੰਜਾਬੀ ਆਜੋ ਜੀ ਆਜੋ ਆਪਣੇ ਕੋਲ ਟਾਈਮ ਵੀ ਹੁਣ ਬਹੁਤ ਅਸੀਂ ਵੀ ਬਹੁਤ ਇਸ ਟਾਈਮ ਤੇ ਗਾਉਂਦੇ ਹੁੰਦੇ ਸੀ ਠੀਕ ਆ ਜੀ ਗੇੜਾ ਦੇ ਜਾਵੇ ਸਰ ਮੇ ਬਾਇਆ ਸਰ ਮਾਮਿੰਨਾ ਮਿੰਨਾ ਕਿਤੇ ਗੇੜਾ ਦੇ ਜਾਵੇ ਸਰ ਮੇ ਬਾਇਆ ਸਰ ਮਾਮਿੰਨਾ ਮਿੰਨਾ ਸੁਰਮਾ ਰਗੜਾ ਤਾਂ ਜੇਠਾ ਨਾਲ ਝਗੜਾ ਸੁਰਮਾ ਮਿੰਨਾ ਮਿੰਨਾ ਸੁਰਮਾ ਰਗੜਾ ਤਾਂ ਜੇਠਾ ਨਾਲ ਝਗੜਾ ਸੁਰਮਾ ਮਿੰਨਾ ਮਿੰਨਾ ਮੇਰੀ ਸੱਸੂ ਨੇ ਜ਼ੁਲਮ ਕਮਾ ਲਿਆ ਸੁਰਮਾ ਮਿੰਨਾ ਮਿੰਨਾ ਕੌਂ ਲੜਦਾ ਤਾਂ ਘਰ ਨਹੀਂ ਵੜਦਾ ਸਰ ਮਾਮਿੰਨਾ ਮਿੰਨਾ ਗੇੜਾ ਦੇ ਜਾਵੇ ਸੁਮੇ ਵਾਲਿਆ ਸਰ ਮਾਮਿੰਨਾ ਮਿੰਨਾ ਮੇਰਾ ਹਸਬੈਂਡ ਤਾਂ ਹੈ ਨੀਗਾ ਉਦਾਂ ਮੈਂ ਗਾਣਾ ਗਾ ਦਿੱਤਾ ਆ ਵਾਹ ਜੀ ਵਾਹ ਬੀਬੀ ਜੀ ਮੈਂ ਇੱਕ ਗੱਲ ਕਹੂੰਗਾ ਕਿ ਤਾਰੀਫ ਕਰੂੰ ਕਿਆ ਉਸਕੀ ਜਿਸਨੇ ਤੁਮੇ ਬਣਾਇਆ ਕਿਉਂਕਿ ਅੱਜ ਤੁਸੀਂ ਉੱਥੇ ਲੈ ਗਏ ਆ ਜਿੱਥੋਂ ਜਾਣੀ ਕਿ ਚੀਜ਼ਾਂ ਜਾਣੀ ਕਿ ਸ਼ੁਰੂਆਤ ਹੋਈਆਂ ਸੀ ਹਾਂਜੀ ਸਾਡੇ ਕੋਲ ਤਾਂ ਬਹੁਤ ਇੱਦਾਂ ਦੀ ਭੰਡਾਰ ਆ ਮੈਂ ਕਿਹਾ ਜੀ ਇਹ ਭੰਡਾਰ ਦੇ ਵਿੱਚੋਂ ਥੋੜਾ ਥੋੜਾ ਭੰਡਾਰ ਚੋਂ ਨਾ ਤੁਸੀਂ ਸਾਡੇ ਵਾਸਤੇ ਵੀ ਰੱਖਿਆ ਕਰੋ ਹਰ ਹਫਤੇ ਅੱਛਾ ਜਿੱਦਾਂ ਦਾ ਟੌਪ ਰੱਖੂਗੇ ਅਸੀਂ ਉਦਾਂ ਦਾ ਮੈਂ ਕਹਿ ਦਿਆ ਕਰਾਂਗੇ ਥੈਂਕ ਯੂ ਬੀਬੀ ਜੀ ਥੈਂਕ ਯੂ ਜੀ ਥੈਂਕ ਯੂ ਤੁਹਾਡਾ ਕੀ ਬਾਤ ਹੈ ਬਹੁਤ ਨਾਈਸ ਲੱਗਦਾ ਆ ਥੈਂਕ ਯੂ ਜੀ ਥੈਂਕ ਯੂ ਤੁਹਾਡੇ ਨਾਲ ਗੱਲਬਾਤ ਕਰਕੇ ਕੀ ਬਾਤ ਹੈ ਰੱਬ ਤੁਹਾਨੂੰ ਰਾਜ਼ੀ ਰੱਖੇ ਜੀ ਰੱਬ ਦੇ ਪੁਰਾਣੇ ਗਾਣੇ ਸਾਨੂੰ ਵੀ ਬਹੁਤ ਆਉਂਦੇ ਸੀਗੇ ਇਦਾਂ ਦੀ ਗੱਲ ਨਹੀਂ ਜਮਾ ਰੱਖਿਓ ਓਕੇ ਬੀਬੀ ਜੀ ਥੈਂਕ ਯੂ ਜੀ ਥੈਂਕ ਯੂ ਓਕੇ ਬਾਏ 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 ਜੀ ਬਾਏ ਬਾਏ ਵਾਹ ਜੀ ਵਾਹ ਸਾਡੇ ਬੀਬੀ ਸੱਤਿਆ ਰੱਤੂ ਜੀ ਦੇਖੋ ਉਹ ਬਹੁਤ ਪੁਰਾਣੇ ਸਮੇਂ ਆ ਜੀ ਜਦੋਂ ਇਹ ਜਿਹੜੇ ਫੋਕ ਜਾਣੀ ਕਿ ਅਸਲੀ ਫੋਕ ਜਿਹੜੇ ਗੀਤ ਨਾ ਇਹ ਸੀਗੇ ਜਿਹੜੇ ਸਾਡੇ ਅੱਜ ਬੀਬੀ ਰੱਤੂ ਜੀ ਸੁਣਾ ਕੇ ਗਏ ਆ ਕਿਆ ਬਾਤ ਬੜਾ ਨਜ਼ਾਰਾ ਆਇਆ ਵਾਹ ਜੀ ਵਾਹ ਬੀਬੀ ਜੀ ਬਸ ਇੱਦਾਂ ਹੀ ਆਉਂਦੇ ਜਾਂਦੇ ਰਿਹਾ ਕਰੋ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਬਸ ਇਹੀ ਸਾਡੀਆਂ ਦੁਆਵਾਂ ਨੇ ਹਰ ਇੱਕ ਕੋਲਰ ਜਿੰਨੇ ਵੀ ਸਾਡੇ ਕੋਲਰ ਆਉਂਦੇ ਨੇ
रब सब नू राजी रखे, चढ़दी कला च रखे। साडी हमेशा यही दुआ हुंदी है। तो हुण साडा जो टाइम है वह भी तकरीबन आखिरी हंदियां वल जा रहा है। तो धन्नवाद करदे हां असीं एक बार फिर सारे ही जिन्हें भी साडे अज कुलर आए ने, और धन्नवाद करदे हां और माफ़ी मंगदे हां उन्हां कुलां कोलों जो कि साडा इंतजार करते रहे मगर उन्हां कोलों अज दे इस विषय ते गल नहीं हो सकी। असीं बहुत ही दिलों जाने के कह रहे कि माफ़ी चाहते उन्हां तों। तो लो अखीर जिस तरह मैं हमेशा ही कहना हुन्ना, लेखा यार हवाल रब दे, लेखा यार हवाल रब दे, हो मिले चार दिना दे, मिले चार दिना दे, जिस दिन वाहे गुरु फिर किते चाया उस दिन फिर मिलांगे, उस दिन फिर मिलांगे। बाय बाय। सो इहदे नाल ही साडी समाप्ति है, और इस तरह अगले हफ्ते जे गुरु महाराज ने चाहिया तो असीं तुहानूं फिर जरूर मिलांगे, और किसी वक्रे ही विषय दे नाल, वक्रे ही टॉपिक नाल। सो अखीर दे विच सानूं दिओ इजाजत मेरे वल्लों, साडी सारी मैनेजमेंट वल्लों, जय गुरदेव, धन गुरदेव।